हाँ जी, सत श्री अकाल जी सारिआं नूं। सब तो पहलां तां तुहानूं ते तुहाडी सारी फैमिली नूं दिवाली दीआं बहुत बहुत वधाईआं। परमात्मा करे कि सारे घरां दे विच खुशियां भरी दिवाली आवे ते सारे अपने घरां दे विच हसदे वसदे रहिण ते इस दिवाली ते सारिआं दे घरां विच खुशियां जिहड़ीआं बहुत बहुत आउण। आपां इहो ही परमात्मा अग्गे प्रेयर करदे हां। ते असीं लगे सीगे हुण रंगोली बनाउण। असीं अजे स्टार्ट ही करन लगे हाँ। आपां इह वाली वड्डी टाइल ते ही मैं हर वारी जिहड़ी रंगोली आ बणाउंदी हुंदी आ। लास्ट ईयर बनाई नहीं सीगी ते इस वारी हुण आपां लगे स्टार्ट करन। मैं तां कशी बणाउंदे हुंदे आ ते हुण असीं शुरू कर लैणी आ। फिर जिद्दां जिद्दां बणूंगी फिर तुहाडे नाल आपां करदे हाँ शेयर। ਤੁਸੀਂ ਵੀ ਦੋ ਦਿਵਾਲੀ ਦੀਆਂ ਵਧਾਈਆਂ। ਵਧਾਈਆਂ ਸਾਰਿਆਂ ਨੂੰ ਬਹੁਤ ਬਹੁਤ ਦਿਵਾਲੀ ਦੀਆਂ। ਅਸੀਂ ਹੋਪ ਕਰਦੇ ਹਾਂ ਕਿ ਤੁਸੀਂ ਆਪਣੇ ਆਪਣੇ ਫੈਮਿਲੀ ਦੇ ਨਾਲ ਖੁਸ਼ ਹੋਵੋਗੇ ਤਾਂ ਖੁਸ਼ੀ ਨਾਲ ਦਿਵਾਲੀ ਮਨਾਓਗੇ ਤਾਂ ਦੀਵੇ ਲਾਈਟ ਕਰਿਓ। ਹਾਂ, ਸਾਰੀ ਕਾਜ ਵੀ ਹੈਪੀ ਦਿਵਾਲੀ ਕਰ ਦਿਓ। ਸਾਰਿਆਂ ਨੂੰ ਹੈਪੀ ਦਿਵਾਲੀ ਕਹਿੰਦੇ। ਸਾਰਿਆਂ ਨੂੰ ਹੈਪੀ ਦਿਵਾਲੀ। ਕੋਈ ਪਟਾਕੇ ਨਹੀਂ ਚਲਾਉਣੇ ਜ਼ਿਆਦਾ। ਪਟਾਕੇ ਨਹੀਂ ਚਲਾਉਣੇ ਜ਼ਿਆਦਾ। ਪਕੌੜੇ ਖਾਇਓ ਤੇ ਦਿਵਾਲੀ ਮਨਾਇਓ। ਚਲੋ ਹਾਂ ਹਾਂਜੀ, ਤੁਸੀਂ ਦੇਖ ਸਕਦੇ ਹਾਂ ਜੀ ਰੰਗੋਲੀ ਹੋ ਗਈ ਆ ਕੰਪਲੀਟ। ਆਹ ਸਪੈਸ਼ਲ ਚੀਜ਼ ਦੇਖੋ ਪਹਿਲਾਂ ਸਾਰੇ ਜਣੇ। ਇਹ ਬਣਾਇਆ ਜੀ ਜਨਾਬ ਹੁਣੀ ਦੀਵਾ ਤੇ ਰੰਗੋਲੀ ਅਸੀਂ ਰਲ ਮਿਲ ਕੇ ਕੀਤੀ ਹੈ ਜੀ ਕੰਪਲੀਟ। ਮੈਂਸ਼ਨ ਕਰ ਦਵਾਂ ਨਹੀਂ ਤਾਂ ਜਨਾਬ ਨੇ ਪਤਾ ਕੀ ਕਿਹਾ, ਅੱਧੀ ਰੰਗੋਲੀ ਤਾਂ ਮੈਂ ਬਣਾਈ ਸੀਗੀ ਤੇ ਮੇਰਾ ਨਾਂ ਨਹੀਂ ਲਿਆ। ਕਸ਼ੀ ਨੇ ਵੀ ਹੈਲਪ ਕੀਤੀ, ਸਾਡੀ ਸਾਰਿਕਾ ਨੇ ਬਹੁਤ ਹੈਲਪ ਕੀਤੀ ਆ, ਮੰਮੀ ਨੇ ਬਹੁਤ ਹੈਲਪ ਕੀਤੀ ਆ, ਸਾਰੇ ਟੱਬਰ ਨੇ ਅਸੀਂ ਬਣਾਈ ਆ ਰੰਗੋਲੀ। ਤਾਂ ਦੇਖੋ ਕਿੰਨੀ ਸੋਹਣੀ ਰੰਗੋਲੀ ਬਣ ਗਈ ਆ। ਦਿਵਾਲੀ ਵਾਲੇ ਦਿਨ ਕੰਮ ਬਹੁਤ ਹੁੰਦਾ ਆ, ਅਸੀਂ ਫੀਲਿੰਗ ਨਹੀਂ ਲੈਂਦੇ ਇੰਡੀਆ ਵਾਲੀ। ਵੈਸੇ ਬਾਹਰਲੀਆਂ ਕੰਟਰੀਆਂ ਤੁਹਾਨੂੰ ਪਤਾ ਹੀ ਆ ਦਿਵਾਲੀ ਤਾਂ ਇੰਡੀਆ 'ਚ ਹੀ ਆ। ਅਤੇ ਹੁਣ ਅਸੀਂ ਲੱਗੇ ਹਾਂ ਪਕੌੜੇ ਬਣਾਉਣ, ਗੋਭੀ ਦੇ ਪਕੌੜੇ ਬਣਾਉਣ ਲੱਗੇ ਅਤੇ ਨਾਲ ਬਣਾਉਣ ਲੱਗੇ ਹਾਂ ਅਸੀਂ ਫਰਾਈਸ। ਜੂਸ ਪੀ ਲਓ, ਬੱਚਿਆਂ ਨੇ ਖਾਣੇ ਹੁੰਦੇ ਆ ਪੋਟੈਟੋ ਫਰਾਈਸ, ਤਾਂ ਆਪਾਂ ਖਾਣੀ ਗੋਭੀ ਵਾਲੇ ਪਕੌੜੇ ਅਤੇ ਨਾਲ ਬਣਾਵਾਂਗੇ ਚਾਹ। ਮੰਮੀ ਪਤਾ ਨਹੀਂ ਕੀ ਕਰੀ ਅਸੀਂ ਹੁਣ ਲੱਗੇ ਹਾਂ ਜੀ ਪਕੌੜੇ ਬਣਾਉਣ। ਤੇ ਪਕੌੜੇ ਅਸੀਂ ਪਤਾ ਨਹੀਂ ਬਾਲ ਵੀ ਮੇਰੇ ਅੱਗੇ ਖਿਲ ਰਹੇ ਆ। ਠਹਿਰ ਕੇ ਅਸੀਂ ਜਾਣਾ ਗੁਰਦੁਆਰਾ ਸਾਹਿਬ, ਅਸੀਂ ਉੱਥੇ ਦੀਵੇ ਜਗਾ ਕੇ ਆਉਂਦੇ ਹਾਂ ਸਾਰੇ ਜਣਿਆਂ ਨੇ, ਤਾਂ ਫਿਰ ਤੁਹਾਨੂੰ ਗੁਰਦੁਆਰੇ ਵੀ ਅਸੀਂ ਲੈ ਕੇ ਚੱਲਦੇ ਹਾਂ। ਪਹਿਲਾਂ ਬਣਾ ਲਈਏ ਜੀ ਪਕੌੜੇ। ਇਹ ਦੀਵੇ ਆ ਆਪਾਂ ਲਾਸਟ ਈਅਰ ਦੇ ਜਿਹੜੇ ਕੀਤੇ ਸੀਗੇ ਡੈਕੋਰੇਟਿਵ, ਵੀ ਆਪਾਂ ਆਪੇ ਕਲਰ ਕੀਤੇ ਆ। ਮੰਮਾ ਜੀ ਨੇ ਬੱਤੀਆਂ ਬਣਾ ਕੇ ਰੱਖ ਦਿੱਤੀਆਂ ਅਤੇ ਇਹ ਆਪਾਂ ਰੰਗੋਲੀ ਵਿੱਚ ਲਾਵਾਂਗੇ, ਫਿਰ ਆਪਾਂ ਤੁਹਾਨੂੰ ਸ਼ਾਮ ਨੂੰ ਸ਼ੇਅਰ ਕਰਦੇ ਹਾਂ ਸਾਰਾ ਬਣਾ ਕੇ। ਤੁਸੀਂ ਕਿਹਨ ਕਿਹਨੇ ਰੰਗੋਲੀ ਘਰ ਬਣਾਈ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤਾਂ ਵੈਸੇ ਮੈਨੂੰ ਬਹੁਤ ਸ਼ੌਂਕ ਆ, ਮੈਂ ਹਰ ਸਾਲ ਬਣਾਉਂਦੀ ਹਾਂ ਅਤੇ ਰੰਗੋਲੀ ਬਣਾਉਣੀ ਚਾਹੀਦੀ ਘਰ ਵਿੱਚ। ਸਾਰਿਆਂ ਨੂੰ ਦਿਵਾਲੀ ਦੀਆਂ ਬਹੁਤ ਬਹੁਤ ਬਿਮਾਰੀਆਂ। ਤੁਸੀਂ ਦੱਸਿਓ ਸਾਡੀ ਰੰਗੋਲੀ ਕਿੱਦਾਂ ਦੀ ਬਣੀ, ਕਮੈਂਟ ਜ਼ਰੂਰ ਕਰਿਓ। ਆ ਜਾਓ ਹੁਣ ਤੁਹਾਨੂੰ ਪਕੌੜੇ ਵੀ ਖਿਲਾ ਦਈਏ, ਗੋਭੀ ਵਾਲੇ ਮੈਂ ਆਲੂਆਂ ਵਾਲੇ ਲੱਗੇ ਬਣਾਉਣ ਪਕੌੜੇ। ਨਾਲ ਬਣਾਵਾਂਗੇ ਚਾਹ ਅਤੇ ਨਾਲੇ ਆਪਾਂ ਬਣਾਵਾਂਗੇ ਫਰਾਈਸ। ਸ਼ਾਮ ਪੈਣ ਵਾਲੀ ਆ, ਸਵੇਰ ਦਾ ਕੰਮ ਨਿਬੜਿਆ ਨਹੀਂ ਉਹ, ਅਤੇ ਠਹਿਰ ਕੇ ਹੁਣ ਜਾਵਾਂਗੇ ਅਸੀਂ ਗੁਰਦੁਆਰਾ ਸਾਹਿਬ, ਫਿਰ ਅਸੀਂ ਪਾਵਾਂਗੇ ਸੂਟ। ਅਜੇ ਅਸੀਂ ਘਰ ਦੀ ਡਰੈਸ ਵਿੱਚ ਹੀ ਆ, ਕੰਮ ਨਹੀਂ ਖਤਮ ਹੋਇਆ। ਹਾਂਜੀ ਹੁਣ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ, ਅਤੇ ਅਸੀਂ ਕਿਹਾ ਪਹਿਲਾਂ ਪਹਿਲਾਂ ਦੀਵਾ ਜਗਾ ਦਈਏ ਪਹਿਲਾਂ ਘਰ, ਅਤੇ ਚੌਂਕੜੀ ਮਾਤੇ ਦੇ ਅਸੀਂ ਚੱਲੇ ਪੈ ਜਾਓ। ਕੋਈ ਨਹੀਂ ਗੱਲ ਮਾਨੀ
Sadhu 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 s
I'm gonna go to the hospital.